ਕੋਰੋਨਾ ਵਾਇਰਸ ਦਾ ਕਹਿਰ ਲਗਾਤਾਰ ਦੇਸ਼ ਦੇ ਵਿੱਚ ਜਾਰੀ ਹੈ, ਜਿਸ ਦੇ ਕਾਰਨ ਸਾਰੇ ਕਾਰੋਬਾਰ ਠੱਪ ਪਏ ਨੇ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਘਾਟਾ ਪੋਲਟਰੀ ਫਾਰਮ ਨੂੰ ਪੈ ਰਿਹਾ ਹੈ। ਜੇਕਰ ਗੱਲ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੀ ਕਰੀਏ ਤਾਂ ਬਰਨਾਲਾ ਦੇ ਵਿੱਚ 150 ਤੋਂ ਵੱਧ ਪੋਲਟਰੀ ਫਾਰਮ ਬੰਦ ਹੋਣ ਦੀ ਕਗਾਰ ਤੇ ਹਨ, ਜਿਸ ਦਾ ਮੁੱਖ ਕਾਰਨ ਕਰਫਿਊ ਦੀ ਵਜ੍ਹਾ ਦੇ ਨਾਲ ਬੰਦ ਪਈ ਟਰਾਂਸਪੋਰਟੇਸ਼ਨ ਹੈ, ਜਿਸ ਕਰਕੇ ਇਹਨਾਂ ਪੋਲਟਰੀ ਫਾਰਮ ਦੇ ਵਿੱਚ ਨਾ ਤਾਂ ਫੀਡ ਪਹੁੰਚ ਰਹੀ ਹੈ, ਨਾਲ ਅੰਡੇ ਅਤੇ ਚਿਕਨ ਦੀ ਸਪਲਾਈ ਵੀ ਬੰਦ ਹੈ, ਜਿਸ ਕਰਕੇ ਇਹਨਾਂ ਪੋਲਟਰੀ ਫਾਰਮ ਦੀ ਹਾਲਤ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਹੈ। ਫੀਡ ਨਾ ਪਹੁੰਚਣ ਕਰਕੇ ਪੋਲਟਰੀ ਫਾਰਮ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁਰਗੀਆਂ ਮਰ ਰਹੀਆਂ ਹਨ। ਜਦੋਂ ਪੋਲਟਰੀ ਫਾਰਮ ਦੇ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਬੈਂਕ ਤੋਂ ਕਰਜ਼ਾ ਲੈ ਕੇ ਪੋਲਟਰੀ ਫਾਰਮ ਲਗਾਏ ਸੀ। ਗੱਲ ਇਹ ਅਸੀਂ ਸਾਰਾ ਸਹਾਇਕ ਧੰਦਾ ਬੈਂਕਾਂ ਤੋਂ ਕਰਜ਼ਾ ਲੈ ਕੇ ਚਲਾਇਆ ਸੀ। ਬੈਂਕਾਂ ਕਾਫੀ ਕਰਜ਼ਾ ਸਾਡੇ ਸਿਰ ਇੱਕਦਮ ਕੁਦਰਤੀ ਮਾਰ ਪੈ ਗਈ। ਹੁਣ ਸਾਡਾ ਕੀ ਹੈ, ਨਾ ਤਾਂ ਦੀ ਮਾਰਕੀਟ ਹੈ, ਕੋਈ ਮੰਡੀਕਰਨ ਨਹੀਂ ਹੈਗਾ ਇਸ ਸਮੇਂ। ਸਾਨੂੰ ਕਰਫਿਊ ਲੱਗਣਾ, ਫੀਡ ਵੀ ਨਹੀਂ ਆ ਰਹੀ ਬਿਲਕੁਲ। ਸਾਡੇ ਜੇ ਬਰਡ ਪਏ ਆ ਜਾਨਵਰ ਨੇ, ਉਹਨਾਂ ਨੂੰ ਫੀਡ ਪੂਰੀ ਨਹੀਂ ਹੋ ਰਹੀ, ਲਿਹਾਜ਼ਾ ਉਹ ਮਰ ਰਹੇ ਨੇ ਘੱਟ ਫੀਡ ਕਾਰਨ। ਨੁਕਸਾਨ ਹੋ ਰਿਹਾ, ਚਲੋ ਉਹ ਨੁਕਸਾਨ ਸਾਡਾ ਹੋ ਰਿਹਾ, ਉੱਪਰ ਸਾਨੂੰ ਪ੍ਰਸ਼ਾਸਨ ਜਾਂ ਸਰਕਾਰ ਸਾਡੀ ਕੋਈ ਬਾਂਹ ਨਹੀਂ ਫਸਲ ਨਹੀਂ ਦੱਸ ਰਹੀ ਵੀ ਇਹਨਾਂ ਦਾ ਕੀ ਹੱਲ ਕਰੀਏ, ਮਰੇ ਹੋਏ ਕਿਵੇਂ ਦਵਾਈਏ, ਕੀ ਹੱਲ ਕਰੀਏ, ਜਿਉਂਦਿਆਂ ਸਾਡਾ ਕੀ ਹੱਲ ਹੋਵੇ। ਇਸ ਕਰਕੇ ਬੜੀ ਸਮੱਸਿਆ ਦੇ ਵਿੱਚ ਤਾਂ ਅਸੀਂ ਤੁਹਾਡੇ ਮੀਡੀਆ ਜ਼ਰੀਏ ਅਸੀਂ ਇਹ ਜਿਹੜਾ ਹੈਗਾ ਸਰਕਾਰ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਹਾਂ। ਇਹ ਕੁਝ ਅਫਵਾਹਾਂ ਫੈਲ ਗਈਆਂ ਵੀ ਚਿਕਨ ਚਿਕਸ ਤੁਸੀਂ ਇਹ ਵਿਕ ਨਹੀਂ ਰਿਹਾ ਸਾਡਾ, ਵੀ ਚਿਕਨ ਖਾਓ ਨਾ, ਪਰ WHO ਦੀ ਰਿਪੋਰਟ ਵੀ ਇਹੀ ਆ ਵੀ ਚਿਕਨ ਵੀ ਖਾਧਾ ਜਾਵੇ, ਆਂਡਾ ਵੀ ਖਾਧਾ ਜਾਵੇ, ਇਹਦੇ ਨਾਲ ਕੋਈ ਕਰੋਨਾ ਵਾਇਰਸ ਨਹੀਂ ਫੈਲਦਾ। ਪਰ ਲੋਕ ਅਫਵਾਹਾਂ ਫੈਲੀ ਜਾਂਦੇ ਨੇ, ਖਾਓ ਨਾ, ਇਹਨੂੰ ਬੰਦ ਕਰ ਦਿਓ। ਚਲੋ ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਹੁਣ ਮਾਰਕੀਟਾਂ ਬੰਦ ਨੇ, ਪਰ ਅਸੀਂ ਇਹ ਕਹਿੰਦੇ ਆ ਵੀ ਜਿਵੇਂ ਸਾਡਾ ਸ਼ਹਿਰ ਆ ਬਰਨਾਲਾ, ਉੱਥੇ ਕੁਝ ਕੁ ਦੁਕਾਨਾਂ ਜਾਂ ਇਹੋ ਜਿਹੀ ਮਾਰਕੀਟ ਖੋਲ੍ਹੀ ਜਾਵੇ ਵੀ ਥੋੜ੍ਹਾ ਕਰਕੇ ਹੀ ਸਾਡਾ ਬਰਡ ਚੱਕਿਆ ਜਾਵੇ। ਜਿਵੇਂ ਆਪਣਾ 15,000 ਦਾ, ਇਹਦੇ ਵਿੱਚੋਂ 1000 1500 1000 ਕਰਕੇ ਜੇ ਵਿਕ ਜੇ ਤਾਂ ਸਾਨੂੰ ਕੁਝ ਰਾਹਤ ਮਿਲ ਜੇ। ਜਿਵੇਂ ਹੁਣ ਸਾਨੂੰ ਇਹਦੇ ਵਿੱਚੋਂ ਮੰਨ ਲਓ 15,000 ਚੋਂ 3-4 ਲੱਖ ਰੁਪਈਆ ਬਣਨਾ ਸੀ, ਉਹ ਵੀ ਸਾਡਾ ਗਿਆ, ਤੇ 1.5-2 ਲੱਖ ਰੁਪਇਆ ਜਿਹੜਾ ਸਾਡਾ ਖਰਚਾ ਆਇਆ ਉਹ ਤਾਂ ਗਿਆ ਹੀ ਗਿਆ। ਘੱਟੋ ਘੱਟ 5-6 ਲੱਖ ਰੁਪਏ ਥੱਲੇ ਅਸੀਂ ਇਸ ਵਾਰ ਆ ਗਏ। ਅਤੇ ਜੇਕਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹੇ ਦੇ ਵਿੱਚ ਤਕਰੀਬਨ 150 ਪੋਲਟਰੀ ਫਾਰਮ ਹਨ, ਜਿਨ੍ਹਾਂ ਦਾ ਨੁਕਸਾਨ ਕਰੋੜਾਂ ਦੇ ਵਿੱਚ ਮੰਨਿਆ ਜਾ ਸਕਦਾ ਹੈ। ਬਰਨਾਲਾ ਤੋਂ ਲਖਵਿੰਦਰ ਸ਼ਰਮਾ ਦੀ ਰਿਪੋਰਟ, ਪੰਜਾਬ ਟੁਡੇ।